गुरु रूप खालसा जी, पुकार द कॉल टीवी ते तुहाडा सब दा स्वागत है। मैं हाँ तुहाडा भुपिंदर सिंह लैके हाजिर होया किताबां दी दुनिया पुस्तक समीख्या प्रोग्राम। सतगुरां जी दी बख्शिश पते आपां प्यार सत्कार सहित बुलाइए ते प्रोग्राम दा आगाज़ करिए। वाहिगुरू जी का खालसा, वाहिगुरू जी की फतेह। गुरु प्यारे खालसा जी, अज दे इस एपीसोड विच जिहड़ी शख्सियत दे नाल मैं आप नूं रूबरू कौन जा रहा, वो शख्सियत पंजाब दे अंदर, पंजाबीयत दे अंदर ते भारतवर्ष अंदर सगों वो तारूख दे किसे तारीफ दे मोहताज नहीं है, वो अपनी तारीफ आप हन। ऐसी शख्सियत जिहड़े जिन्ने चंगे, जिन्ने सोहने वधिया विद्वान ते लिखारी सन, उन्ने ही सोहने, उन्ने ही वधिया वो कारोबारी भी सन। जिन्ने सोहने ते जिन्ने तकड़े वो कारोबारी सन, सुगड़ प्रबंधक सन, उन्ने ही चंगे वो उच्चे सुच्चे अध्यात्मक जीवन वाले गुरसिख भी सन। और उन्हां दे इस गुरमुख गुरसिखी जीवन दियां झलकां उन्हां दे बचपन तो ही दिखाई देन लग पईआं सन। होवे भी क्यों ना, ऐसी शख्सियत दा जन्म एक बड़ी ही सत्कारयोग कुल दे विच होया सी, जिहड़ी गुरमत नूं गुरसिखी नूं प्रणाई होई सी। मैं ज़्यादा समां ना लवां ते तुहानूं उस शख्सियत दे नाल तारुक करावां। उह सन भाई साहिब भाई वीर सिंह जी। भाई साहिब भाई वीर सिंह जी जां डॉक्टर वीर सिंह जी, जिन्हां ने पंजाबी दे अंदर, आधुनिक पंजाबी साहित्य दे अंदर अपना बहुत सारा योगदान पाया। भाई साहिब भाई वीर सिंह जी जिहड़े एक कहानीकार सन, नावलकार सन, उच्च कोटि दे रहस्यवादी कवि सन, जिहड़े गुरबाणी दे व्याख्याकार भी सन, जिन्हां ने इतिहासक ग्रंथ भी लिखे और जिन्हां ने संपादवी अपनी जिंदगी दे विच कीती, अनेक टैक्ट लिखे, प्रचार ते प्रसार किया, चंगा सोहना उन्हां ने अपना कारोबार भी चलाया ते नाल दी नाल ऐसे गुरसिख वो गुरमुख प्यारे सन कि जिन्हां ने जिंदगी दे हर खेत्र दे विच नामना खटिया। भाई साहिब भाई वीर सिंह जी का जन्म एक बड़ी ही सत्कारयोग उच्च कुल दे गुरसिख घर दे विच होया। डॉक्टर चरण सिंह जी सत्कारयोग उन्होंने पिता जी, जिहड़े पेशे वजो डॉक्टर सन ते अमृतसर शहर दे विच समाज दे अंदर उन्हां दा बड़ा उच्चा सुच्चा रुतबा सी। सिख समाज दे अंदर ते संगतां दे विच बड़ा उच्चा सुच्चा रुतबा सी। वह बड़ा सच्चा सुच्चा अपना सोहना कारोबार करदे, बड़े दयानतदार सन, सखी परसन सन, बड़े सखी परसा आदमी सन। डॉक्टर चरण सिंह जी बड़े मिठ बोलड़े, गुरसिखी नूं प्रणाए, नेमी प्रेमी सन। और उन्हां दे जो सत्कारयोग दादा जी सन भाई वीर सिंह दे, सरदार कान सिंह जी, उच्चे सुच्चे जीवन दे धारनी सन। इन्हां दा पिछोकड़, भाई साहिब भाई वीर सिंह जी दे कुल दा पिछोकड़ कौड़ा मल जी दीवान जी दे नाल जा लड़दा है। आपां जेकर इहदे विस्तार विच जावांगे तो समां लग जाएगा। आप जी ने किताब लैणा ते पढ़ना, एक किताब दा नाम है गुरमुख जीवन। ये जिहड़ी किताब है गुरमुख जीवन, भाई साहिब भाई वीर सिंह दे जीवन दे उत्ते, ये उन्हां दे वल्लों स्थापित, उन्हां दे परिवार वल्लों स्थापित, उन्हां दे नाम ते भाई वीर सिंह साहित्य सदन दिल्ली दे वल्लों ये छापी गई है। भाई साहिब जी का जिन्ना भी साहित है, उन्हां दे जिन्ने भी ग्रंथ हन, किताबां हन, वो सारियां दे सारियां किताबां ग्रंथ भाई वीर सिंह जी साहित्य सदन दिल्ली दे वल्लों छापियां जांदियां हन ते वो वंडियां ते प्रचारियां जांदियां हन। सो भाई साहिब भाई वीर सिंह जी जिहड़ियां दा पिछोकड़ दीवान कौड़ामल जी दे नाल जा लगदा है। दीवान कौड़ामल जी 1737 दे विच लाहौर दे दीवान बने सन ते लाहौर दे विच मुगल सल्तनत दे मुगलीय दरबार दे वो दीवान तां जरूर सन, लेकिन गुरसिखां दे नाल उन्हां दा बहुत नेड़े दा नाता सी, बहुत उन्हां दी हमदर्दी सी, वाह लगदी ते वो जिन्नी भी कोशिश हुंदी वो गुरु के सिखां दी ऐसे भैड़े समय, इदां दियां बिपतावां वाले समय वो गुरु के सिखां दी मदद करदे सन, अपनी जान जोखम विच पा के भी
कौड़ा मल जी उन्हां दी मदद करदे सन। तो इन्हां उन दीवान कौड़ा मल जी दे इन्हां गुणा करके ही गुरसिख उस समय दे उन्हां नूं कौड़ा मल दी जगह दीवान मिठा मल जी करदे सन। उन्हां दी शख्सियत दे करके उन्हां नूं मिठा मल कहिंदे सन। तो जदों इन्हां दी कुल दा पिछोकड़ देखा जांदा है तो दीवान कौड़ा मल जी भाव मिठा मल जी दे नाल उन्हां दे नाल जा रलदा है। भाई कान सिंह जिहड़े इन्हां दे दादा जी सन ਉਹ ਵੀ ਇੱਕ ਚੰਗੇ ਲਿਖਾਰੀ ਗੁਰਬਾਣੀ ਨੂੰ ਪ੍ਰਣਾਏ ਹੋਏ ਸਨ। ਡਾਕਟਰ ਚਰਨ ਸਿੰਘ ਜੀ ਇਹਨਾਂ ਦੇ ਪਿਤਾ ਜੀ ਸਤਿਕਾਰਯੋਗ, ਉਹਨਾਂ ਨੇ ਵੀ ਬਹੁਤ ਸਾਰੀਆਂ ਕਿਤਾਬਾਂ ਗ੍ਰੰਥ ਅਤੇ ਕਿੰਨੀਆਂ ਹੀ ਭਾਸ਼ਾਵਾਂ ਦਾ ਮੁਤਾਲਿਆ ਕੀਤਾ ਹੋਇਆ ਸੀ। ਸੋ ਐਸੇ ਘਰ ਦੇ ਵਿੱਚ ਉਹਨਾਂ ਦਾ ਜਨਮ ਹੋਇਆ। ਉਹਨਾਂ ਦੇ ਸਤਿਕਾਰਯੋਗ ਮਾਤਾ ਉੱਤਮ ਕੌਰ, ਚਾਹੇ ਉਹ ਪੜ੍ਹੇ ਲਿਖੇ ਤਾਂ ਬਹੁਤੇ ਨਹੀਂ ਸਨ, ਲੇਕਿਨ ਉਹਨਾਂ ਨੂੰ ਕਿੰਨੀ ਹੀ ਗੁਰਬਾਣੀ ਜ਼ੁਬਾਨੀ ਯਾਦ ਸੀ। ਘਰ ਦੇ ਕੰਮ ਕਾਰ ਕਰਦਿਆਂ ਉਹਨਾਂ ਦੀ ਰਸਨਾ ਤੋਂ ਕਦੀ ਵੀ ਜਿਹੜੀ ਬਾਣੀ ਵਿਸਰਦੀ ਨਹੀਂ ਸੀ। ਉਹਨਾਂ ਦੇ ਮਾਤਾ ਜੀ ਦਾ ਇੱਕ ਵਾਕਿਆ ਸੁਣਾਵਾਂ। ਕਿਤੇ ਚੱਲਦੇ ਫਿਰਦੇ ਹੋਏ ਇੱਕ ਸਾਧੂ ਫਕੀਰ, ਹਿੰਦੂ ਸਾਧੂ ਸਨ, ਉਹ ਉਹਨਾਂ ਦੇ ਘਰ ਉਹਨਾਂ ਨੇ ਅਲੱਖ ਜਗਾਈ ਅਤੇ ਪ੍ਰਸ਼ਾਦੇ ਦੀ ਮੰਗ ਕੀਤੀ। ਮਾਤਾ ਜੀ ਨੇ ਉਹਨਾਂ ਨੂੰ ਪਿਆਰ ਸਤਿਕਾਰ ਸਹਿਤ ਅੰਦਰ ਬੁਲਾਇਆ ਅਤੇ ਕਿਹਾ ਵੀ ਪ੍ਰਸ਼ਾਦਾ ਤੁਸੀਂ ਬੈਠੋ, ਮੈਂ ਤਿਆਰ ਕਰਦੀ ਹਾਂ। ਗੁਰੂ ਗੁਰੂ ਕਰਦਿਆਂ, ਬਾਣੀ ਪੜ੍ਹਦਿਆਂ, ਵਾਹਿਗੁਰੂ ਵਾਹਿਗੁਰੂ ਕਰਦਿਆਂ ਹੋਇਆਂ ਉਹਨਾਂ ਨੇ ਸਾਰੀ ਪ੍ਰਸ਼ਾਦੇ ਦੀ ਤਿਆਰੀ ਕੀਤੀ। ਪ੍ਰਸ਼ਾਦਾ ਪਕਾਇਆ, ਉਹਨਾਂ ਨੂੰ ਗੁਰੂ ਗੁਰੂ ਕਰਦਿਆਂ ਹੋਇਆਂ ਉਹਨਾਂ ਨੂੰ ਪਿਆਰ ਸਤਿਕਾਰ ਸਹਿਤ ਮਿੱਠੇ ਮਿੱਠੇ ਬਚਨ ਬੋਲ ਕੇ ਛਕਾਇਆ ਹੈ ਅਤੇ ਛੱਕ ਕੇ ਪ੍ਰਸੰਨ ਹੋ ਕੇ ਉਹ ਸਾਧੂ ਚਲੇ ਗਏ। ਅਤੇ ਅਗਲੇ ਦਿਨ ਫਿਰ ਉਸੇ ਹੀ ਟਾਈਮ 'ਤੇ ਆ ਗਏ ਅਤੇ ਕਹਿਣ ਲੱਗੇ, ਬੀਬਾ ਤੁਸਾਂ ਨੇ ਕੱਲ੍ਹ ਪ੍ਰਸ਼ਾਦਾ ਛਕਾਇਆ, ਇੰਨਾ ਆਨੰਦ ਮੈਨੂੰ ਕਦੇ ਨਹੀਂ ਆਇਆ ਪ੍ਰਸ਼ਾਦਾ ਛਕਣ ਦਾ। ਪ੍ਰਸ਼ਾਦਾ ਛਕਣ ਤੋਂ ਉਪਰੰਤ ਫਿਰ ਨਾਮ ਬਾਣੀ ਦੇ ਵਿੱਚ ਅਭਿਆਸ ਕਰਨ ਦਾ, ਪਰਮਾਤਮਾ ਦੀ ਭਗਤੀ ਕਰਨ ਦਾ, ਅਧਿਆਤਮਿਕਤਾ ਦੇ ਨਾਲ ਜੁੜਨ ਦਾ ਇੰਨੀ ਇਕਾਗਰਤਾ ਕਦੇ ਨਹੀਂ ਬਣੀ, ਤਾਂ ਮੈਂ ਬੇਨਤੀ ਕਰਦਾ ਮੈਨੂੰ ਅੱਜ ਫਿਰ ਪ੍ਰਸ਼ਾਦਾ ਛਕਾਓ। ਤੋ ਸਹਿਜੇ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਮਾਤਾ ਉੱਤਮ ਕੌਰ ਜੀ ਦਾ ਜੀਵਨ ਕਿੰਨਾ ਕੁ ਉੱਚਾ ਅਤੇ ਸੁੱਚਾ ਹੋਵੇਗਾ ਐਸੇ ਪਰਿਵਾਰ ਦੇ ਵਿੱਚ। ਇਹਨਾਂ ਦੇ ਜੇਕਰ ਨਾਨਕਾ ਪਰਿਵਾਰ ਆਪਾਂ ਦੇਖੀਏ, ਸਰਦਾਰ ਹਜ਼ਾਰਾ ਸਿੰਘ ਜੀ ਉਹ ਉੱਚ ਕੋਟੀ ਦੇ ਵਿਦਵਾਨ ਸਨ ਅਤੇ ਨਾਲ ਦੀ ਨਾਲ ਉਹ ਚੰਗੇ ਸਿੱਖਿਆ ਸ਼ਾਸਤਰੀ ਸਨ। ਸਿੱਖਿਆ ਮਹਿਕਮੇ ਦੇ ਵਿੱਚ ਅੰਗਰੇਜ਼ ਸਮੇਂ ਦੇ ਵਿੱਚ ਸਿੱਖਿਆ ਮਹਿਕਮੇ ਦੇ ਵਿੱਚ ਉਹ ਇੰਸਪੈਕਟਰ ਦੇ ਅਹੁਦੇ ਉੱਤੇ ਸਨ। ਇਹਦਾ ਦੇ ਮਾਮਾ ਜੀ ਸਰਦਾਰ ਆਇਆ ਸਿੰਘ ਜੀ ਉਹ ਡਿਪਟੀ ਸਨ ਅਤੇ ਜੱਜ ਦੇ ਅਹੁਦੇ ਤੱਕ ਗਏ ਅਤੇ ਬੜੇ ਹੀ ਨਿਆਂ ਪਸੰਦ ਸਨ ਲੋਕਾਂ ਦੇ ਵਿੱਚ। ਉਹਨਾਂ ਦੇ ਅਜਿਹੇ ਸੋਹਣੇ ਸੁਭਾਅ ਅਤੇ ਨਿਆਂਕਾਰੀ ਸੁਭਾਅ ਦੇ ਕਰਕੇ ਹਿੰਦੂ, ਮੁਸਲਮਾਨ, ਅੰਗਰੇਜ਼, ਸਿੱਖ ਸਾਰੇ ਹੀ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਸਨ। ਤੋ ਇਹੋ ਜਿਹੀ ਸ਼ਖਸੀਅਤ, ਇਹੋ ਜਿਹੇ ਪਰਿਵਾਰ ਦੇ ਘਰ ਦੇ ਵਿੱਚ ਪੰਜ ਦਸੰਬਰ 1872 ਨੂੰ ਭਾਈ ਸਾਹਿਬ ਜੀ ਦਾ, ਵੀਰ ਸਿੰਘ ਜੀ ਦਾ ਜਨਮ ਅੰਮ੍ਰਿਤਸਰ ਸਾਹਿਬ ਵਿਖੇ ਹੋਇਆ। ਚੰਗੀ ਸਿੱਖਿਆ ਡਾਕਟਰ ਚਰਨ ਸਿੰਘ ਜੀ ਉਹਨਾਂ ਨੂੰ ਦੇਣ ਲੱਗੇ। ਬਚਪਨ ਵਿੱਚ ਹੀ ਬੜੇ ਇਹ ਉੱਚ ਕੋਟੀ ਦੇ ਬੜੇ ਚੰਗੇ ਤੀਖਣ ਬੁੱਧੀ ਵਾਲੇ ਸਨ ਅਤੇ ਉੱਚ ਕੋਟੀ ਦੀ ਇਹ ਵਿੱਦਿਆ ਹਾਸਲ ਕਰਨਾ ਚਾਹੁੰਦੇ ਸਨ। ਅਧਿਆਪਕ ਵੀ ਅੱਗੋਂ ਇਹਨਾਂ ਨੂੰ ਚੰਗੇ ਸੁਗੜ ਸਿਆਣੇ ਮਿਲੇ ਅਤੇ ਉਹਨਾਂ ਅਧਿਆਪਕਾਂ ਦੀ ਰਹਿਨੁਮਾਈ ਵਿੱਚ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਜਿੰਨੀ ਵੀ ਵਿੱਦਿਆ ਹਾਸਲ ਕੀਤੀ, ਪੰਜਾਬੀ ਦੀ, ਅੰਗਰੇਜ਼ੀ ਦੀ, ਸੰਸਕ੍ਰਿਤ ਦੀ, ਫਾਰਸੀ ਦੀ, ਇਹ ਸਾਰਾ ਗਿਆਨ ਉਹਨਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਲਿਆ। ਸੋਹਣੇ ਨੰਬਰ ਲੈ ਕੇ ਉੱਚੇ ਦਰਜਿਆਂ ਦੇ ਵਿੱਚ, ਹਰ ਕਲਾਸ ਵਿੱਚ ਉੱਚੇ ਦਰਜਿਆਂ ਦੇ ਵਿੱਚ ਪਾਸ ਹੁੰਦੇ ਰਹੇ। ਜਦੋਂ FA ਇਹਨਾਂ ਨੇ ਪਾਸ ਕੀਤੀ ਹੈ ਤਾਂ ਇਹਨਾਂ ਦੇ ਪਿਤਾ ਜੀ ਡਾਕਟਰ ਚਰਨ ਸਿੰਘ ਜੀ ਚਾਹੁੰਦੇ ਸਨ ਕਿ ਇਹਨਾਂ ਨੂੰ ਕੋਈ ਨੌਕਰੀ ਕਰਾਈਏ। ਪਾਸ ਹੋਣ ਤੋਂ ਪਹਿਲਾਂ ਉਹਨਾਂ ਨੇ ਕਹਿ ਸੁਣ ਕੇ ਨੌਕਰੀ ਦਾ ਇੰਤਜ਼ਾਮ ਵੀ, ਸਰਕਾਰੀ ਨੌਕਰੀ ਦਾ ਇੰਤਜ਼ਾਮ ਵੀ ਕਰ ਲਿਆ। ਪਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿਣ ਲੱਗੇ ਆਪਣੇ ਪਿਤਾ ਜੀ ਨੂੰ ਕਿ ਮੈਂ ਨੌਕਰੀ ਨਹੀਂ ਕਰਨੀ, ਚਾਕਰੀ ਨਹੀਂ ਕਰਨੀ ਹੈ, ਮੈਂ ਆਪਣਾ ਕਾਰੋਬਾਰ ਕਰਾਂਗਾ। ਸਰਦਾਰ ਵਜੀਰ ਸਿੰਘ ਜੀ ਉਸ ਸਮੇਂ ਦੇ ਅੰਮ੍ਰਿਤਸਰ ਸਾਹਿਬ ਦੇ ਬੜੇ ਹੀ ਸਤਿਕਾਰਯੋਗ ਸ਼ਖਸੀਅਤ ਸਨ। ਉਹਨਾਂ ਦੇ ਨਾਲ ਨੌਜਵਾਨ ਨੇ, ਛੋਟੀ ਜਿਹੀ ਅਰਜ਼ਾ ਹੈ, 1892 ਤੱਕ 20 ਸਾਲਾਂ ਦੀ ਉਮਰ ਤੱਕ ਇਹਨਾਂ ਨੇ ਆਪਣੀ ਪੜ੍ਹਾਈ ਪੂਰੀ ਕਰ ਲਈ ਹੈ ਅਤੇ ਕਹਿ ਅੱਗਿਓਂ ਕਾਰੋਬਾਰ ਸ਼ੁਰੂ ਕਰ ਦਿੱਤਾ। ਪ੍ਰੈੱਸ ਲਾ ਲਈ ਹੈ, ਕਿਤਾਬਾਂ ਛਾਪਣ ਦੇ ਵਾਸਤੇ ਛਾਪਾ ਖਾਨਾ ਲਾ ਲਿਆ, ਅੱਜ ਹੋਰ ਕੱਲ੍ਹ ਹੋਰ, ਵਜ਼ੀਰ ਹਿੰਦ ਪ੍ਰੈੱਸ ਜਿਹੜੀ ਆਪਣੇ ਸਮੇਂ ਦੀ ਉਸ ਟਾਈਮ ਦੇ ਉੱਤੇ ਕਹਿੰਦੀ ਕਹਾਉਂਦੀ ਅੰਮ੍ਰਿਤਸਰ ਸਾਹਿਬ ਵਿੱਚ ਹੀ ਨਹੀਂ ਸਗੋਂ ਪੰਜਾਬ ਦੀ ਮੰਨੀ ਪਰਮੰਨੀ ਵੱਡੀ ਪ੍ਰੈੱਸ ਸੀ। ਤੋ ਬਹੁਤ ਸਾਰੀਆਂ ਕਿਤਾਬਾਂ, ਬਹੁਤ ਸਾਰੇ ਰਸਾਲੇ, ਬਹੁਤ ਸਾਰਾ ਸਾਹਿਤ ਵਜ਼ੀਰ ਹਿੰਦ ਪ੍ਰੈੱਸ ਵੱਲੋਂ ਛਾਪਿਆ ਜਾਂਦਾ ਸੀ। ਤੋ ਉਹ ਜਿਹੜਾ ਛਾਪਾਖਾਨਾ ਸੀ, ਪ੍ਰੈੱਸ ਸੀ, ਭਾਈ ਸਾਹਿਬ ਭਾਈ ਵੀਰ ਸਿੰਘ ਜੀ
ਅਤੇ ਸਰਦਾਰ ਵਜੀਰ ਸਿੰਘ ਹੋਣਾ ਨੇ ਦੋਨਾਂ ਨੇ ਰਲ ਕੇ ਲਾਈ। ਜਿੱਥੇ ਆਪਣਾ ਕਾਰੋਬਾਰ ਕਰਦੇ ਨੇ, ਸੋਹਣਾ ਕਾਰੋਬਾਰ ਕਰਦੇ ਹਨ, ਰੋਜ਼ ਨਿੱਤ ਬੁਲੰਦੀਆਂ 'ਤੇ ਜਾਂਦਾ ਹੈ, ਉੱਥੇ ਨਾਲ ਦੀ ਨਾਲ ਸਾਹਿਤ ਰਚਨਾ ਵੀ ਭਾਈ ਸਾਹਿਬ ਭਾਈ ਵੀਰ ਜੀ ਨੇ, ਵੀਰ ਸਿੰਘ ਜੀ ਨੇ ਉਹਨਾਂ ਨੇ ਸ਼ੁਰੂ ਕਰ ਦਿੱਤੀ ਹੈ। ਅਤੇ ਸਾਹਿਤ ਰਚਨਾ ਵਿੱਚ ਜਿਵੇਂ ਆਪ ਜੀ ਨੂੰ ਦੱਸਿਆ, ਇੱਕ ਤਰ੍ਹਾਂ ਦਾ ਸਾਹਿਤ ਨੇ ਕਿ ਇਕੱਲੇ ਕਵੀ ਸਨ, ਨਹੀਂ, ਇਹ ਨੇ ਕਿ ਇਕੱਲੇ ਨਾਵਲਿਸਟ ਸਨ, ਨਹੀਂ, ਇਹ ਨੇ ਕਿ ਇਕੱਲੇ ਗੁਰਬਾਣੀ ਦੇ ਬੜੇ ਸੋਹਣੇ ਬੜੇ ਪਿਆਰੇ ਵਿਆਖਿਆਕਾਰ ਸਨ, ਨਹੀਂ, ਉਹ ਨਾਲ ਦੀ ਨਾਲ ਨਾਵਲਕਾਰ ਸਨ, ਚੰਗੇ ਸੰਪਾਦਕ ਸਨ। ਉਹਨਾਂ ਨੇ ਗੁਰਬਾਣੀ ਦੇ, ਗੁਰਮੁਖੀ ਦੇ ਅਤੇ ਗੁਰਸਿੱਖੀ ਦੇ ਪ੍ਰਸਾਰ ਦੇ ਵਾਸਤੇ ਇੱਕ ਅਖਬਾਰ ਵੀ ਹਫ਼ਤਾਵਾਰੀ ਅਖਬਾਰ ਆਰੰਭ ਕੀਤੀ, ਖਾਲਸਾ ਸਮਾਚਾਰ, ਅਤੇ ਖਾਲਸਾ ਟ੍ਰੈਕਟ ਸੁਸਾਇਟੀ, ਜਿੱਥੇ ਅਖਬਾਰ ਉਹਨਾਂ ਨੇ ਆਰੰਭ ਕੀਤੀ ਉੱਥੇ ਖਾਲਸਾ ਟ੍ਰੈਕਟ ਸੁਸਾਇਟੀ, ਛੋਟੇ ਛੋਟੇ ਕਿਤਾਬਚੇ ਟ੍ਰੈਕਟ ਉਹਨਾਂ ਨੇ ਬਣਾ ਬਣਾ ਕੇ ਗੁਰਬਾਣੀ ਦੇ, ਸਿੱਖੀ ਸਿਧਾਂਤਾਂ ਦੇ, ਸਿੱਖੀ ਪ੍ਰਚਾਰ ਦੇ ਉਹਨਾਂ ਨੇ ਛੋਟੇ ਛੋਟੇ ਟ੍ਰੈਕਟ ਵੱਖਰੇ ਵੱਖਰੇ ਵਿਸ਼ਿਆਂ ਨੂੰ ਲੈ ਕੇ ਕੁਛ ਆਪ ਲਿਖੇ, ਕੁਛ ਹੋਰ ਸੂਝਵਾਨ ਉਸ ਸਮੇਂ ਦੇ ਵਿਦਵਾਨਾਂ ਤੋਂ, ਗੁਰਮੁਖਾਂ ਤੋਂ ਲਿਖਾ ਲਿਖਾ ਕੇ ਉਹਨਾਂ ਨੇ ਵੰਡਣੇ ਸ਼ੁਰੂ ਕੀਤੇ ਅੰਮ੍ਰਿਤਸਰ ਸਾਹਿਬ ਸ਼ਹਿਰ, ਅਤੇ ਅੰਮ੍ਰਿਤਸਰ ਸ਼ਹਿਰ ਤੋਂ ਅੱਗੇ ਰਾਵਲਪਿੰਡੀ, ਸਿਆਲਕੋਟ ਅਤੇ ਲਾਹੌਰ ਦੇ ਵਿੱਚ ਅਤੇ ਪੰਜਾਬ ਭਰ ਦੇ ਵਿੱਚ ਉਹਨਾਂ ਦੇ ਇਹ ਟ੍ਰੈਕਟਾਂ ਦੀ ਮੰਗ ਆਉਣ ਲੱਗੀ। ਅਤੇ ਹਜ਼ਾਰਾਂ ਦੀ ਗਿਣਤੀ ਵਿੱਚ ਇਹ ਜਿਹੜੇ ਟ੍ਰੈਕਟ ਸਨ, ਛਾਪ ਛਾਪ ਕੇ ਹਰ ਮਹੀਨੇ ਵੰਡੇ ਜਾਂਦੇ, ਗੁਰੂ ਸਾਹਿਬਾਨ ਦੇ ਇਤਿਹਾਸਕ ਦਿਹਾੜਿਆਂ ਦੇ ਉੱਤੇ ਵੰਡੇ ਜਾਂਦੇ। ਇਹਨਾਂ ਪੰਜਾਬ ਗੁਰਬਾਣੀ ਦੇ ਅਤੇ ਗੁਰਮਤ ਦੇ ਪ੍ਰਚਾਰ ਨੂੰ ਇਹ ਪ੍ਰਣਾਏ ਹੋਏ ਸਨ। ਐਸੀ ਸ਼ਖਸੀਅਤ ਭਾਈ ਸਾਹਿਬ ਭਾਈ ਵੀਰ ਸਿੰਘ ਜੀ, ਜਦੋਂ ਆਪਾਂ ਉਹਨਾਂ ਦੀ ਇਹ ਕਿਤਾਬ ਪੜ੍ਹਾਂਗੇ, ਗੁਰਮੁਖ ਜੀਵਨ ਅਤੇ ਮਨ ਗਦਗਦ ਕਰ ਉੱਠਦਾ ਹੈ। ਅਤੇ ਇਹ ਨਿਰੀਆਂ ਬਾਤਾਂ ਹੀ ਨਹੀਂ, ਭਾਈ ਸਾਹਿਬ ਭਾਈ ਮਹਾਂ ਸਿੰਘ ਜੀ ਨੇ ਉਹਨਾਂ ਦੀ ਇਹ ਜੀਵਨੀ ਲਿਖੀ ਹੈ, ਇਸ ਕਿਤਾਬ ਦੇ ਲਿਖਾਰੀ ਹਨ ਉਹਨਾਂ ਦੀ ਜੀਵਨੀ ਲਿਖਣ ਵਾਲੇ। ਮਹਾਂ ਸਿੰਘ ਜੀ ਨੇ ਕੇਵਲ ਆਤਕਥਨੀ ਗੱਲਾਂ ਨਹੀਂ ਕੀਤੀਆਂ, ਮਹਾਂ ਸਿੰਘ ਜੀ ਨੇ ਉਹਨਾਂ ਦੀ ਸੰਗਤ ਵੀ ਮਾਣੀ ਹੈ। ਜਦੋਂ ਉਹਨਾਂ ਦਾ ਅਸੀਂ ਇਤਿਹਾਸ ਪੜ੍ਹਦੇ ਹਾਂ, ਜਦੋਂ ਉਹਨਾਂ ਦੀਆਂ ਲਿਖੀਆਂ ਹੋਈਆਂ ਕਿਤਾਬਾਂ, ਉਹਨਾਂ ਦਾ ਸਾਹਿਤ ਪੜ੍ਹਦੇ ਹਾਂ, ਕਵਿਤਾਵਾਂ ਪੜ੍ਹਾਂਗੇ, ਤਾਂ ਕੰਬ ਦੀ ਕਲਾਈ, ਕੰਬ ਦੀ ਕਲਾਈ ਨੂੰ ਤਾਂ ਸਾਹਿਤ ਅਕਾਡਮੀ ਦੇ ਵੱਲੋਂ ਅਵਾਰਡ ਵੀ ਦਿੱਤਾ ਗਿਆ ਹੈ। ਕੰਬ ਦੀ ਕਲਾਈ ਬਹੁਤ ਉੱਚੇ ਪਾਏ ਦੀ ਉਹ ਜਿਹੜੀ ਕਿਤਾਬ ਕਵਿਤਾਵਾਂ ਦੀ ਕਿਤਾਬ ਸੀ, ਔਰ ਕੰਬ ਦੀ ਕਲਾਈ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੂੰ ਛੋਟੀਆਂ ਕਵਿਤਾਵਾਂ ਦਾ ਵੱਡਾ ਕਵੀ ਉਹਨਾਂ ਨੂੰ ਕਿਹਾ ਜਾਂਦਾ ਸੀ। ਉਹਨਾਂ ਨੇ ਨਾਵਲ ਲਿਖੇ, ਜ਼ਿੰਦਗੀਆਂ ਬਦਲ ਦੇਣ ਵਾਲੇ ਨਾਵਲ, ਸਤਵੰਤ ਕੌਰ, ਵਿਜੈ ਸਿੰਘ, ਸੁੰਦਰੀ। ਸੁੰਦਰੀ ਨਾਵਲ ਤਾਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਅਤੇ ਲਗਭਗ 50 ਤੋਂ ਜ਼ਿਆਦਾ ਐਡੀਸ਼ਨਾਂ ਉਹਦੀਆਂ ਛਪ ਚੁੱਕੀਆਂ ਹਨ। ਇੱਕ ਮਹਾਂਕਾਵ ਰਾਣਾ ਸੂਰਜ ਸਿੰਘ, ਉਹਨਾਂ ਨੇ ਮਹਾਂਕਾਵ ਵੀ ਲਿਖਿਆ ਹੈ। ਗੁਰ ਇਤਿਹਾਸ, ਗੁਰੂ ਸਾਹਿਬਾਨ ਜੀ ਦਾ ਦਸ਼ਮੇਸ਼ ਚਮਤਕਾਰ, ਨਾਨਕ ਚਮਤਕਾਰ, ਅਸ਼ਟਗੁਰ ਚਮਤਕਾਰ, ਗੁਰੂ ਸਾਹਿਬਾਨ ਦਾ ਇਤਿਹਾਸ ਲਿਖਿਆ। ਅਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀਆਂ ਦੀ ਪਹਿਲਾਂ ਵਿਆਖਿਆ ਕੀਤੀ, ਫਿਰ ਗੁਰੂ ਗ੍ਰੰਥ ਸਾਹਿਬ ਦੀ ਵਿਆਖਿਆ ਵੀ ਆਰੰਭ ਕੀਤੀ, ਪਰ ਉਹ ਇਹ ਗੁਰੂ ਗ੍ਰੰਥ ਸਾਹਿਬ ਦੀ ਵਿਆਖਿਆ ਜਿਹੜੀ ਸੀ ਪੂਰੀ ਨਾ ਕਰਕੇ ਜਾ ਸਕੇ, ਅੱਧੀ ਕੁ ਹੀ ਉਹਨਾਂ ਦੇ ਵੱਲੋਂ ਇਹ ਵਿਆਖਿਆ ਹੋਈ ਸੀ। ਉਹਨਾਂ ਦੀਆਂ ਸਾਰੀਆਂ ਇਹਨਾਂ ਸੇਵਾਵਾਂ ਦੇ ਬਦਲੇ ਜਦੋਂ ਪੰਜਾਬ ਦਾ ਬਟਵਾਰਾ ਹੋਇਆ, ਜਿਹੜੀ ਪੰਜਾਬ ਯੂਨੀਵਰਸਿਟੀ ਲਾਹੌਰ ਸੀ ਉਹ ਬਦਲ ਕੇ ਨਵੀਂ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਬਣਾਈ ਗਈ, ਤਾਂ 1949 ਦੇ ਵਿੱਚ ਉਹਨਾਂ ਨੂੰ ਡਾਕਟਰ ਆਫ ਓਰੀਐਂਟਲ ਲਰਨਿੰਗ ਦੀ ਡਿਗਰੀ ਸਨਮਾਨ ਵੀ ਉਹਨਾਂ ਨੂੰ ਬੜੇ ਸਤਿਕਾਰ ਸਹਿਤ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੂੰ ਦਿੱਤਾ ਗਿਆ। ਤਾਂ ਡਾਕਟਰ ਭਾਈ ਵੀਰ ਸਿੰਘ ਜੀ ਦਾ ਜੀਵਨ ਉੱਚ ਕੋਟੀ ਦਾ ਜੀਵਨ ਹੈ। ਉਹਨਾਂ ਦਾ ਜੋ ਦੇਹਾਂਤ ਹੈ, ਚਲਾਣਾ ਕੀਤਾ ਉਹਨਾਂ ਨੇ 5 ਜੂਨ 1957 ਦੇ ਵਿੱਚ ਉਹਨਾਂ ਨੇ ਇਸ ਸੰਸਾਰ ਦੇ ਉੱਤੋਂ ਕੂਚ ਕੀਤਾ। ਤਾਂ ਲੰਮੀ ਜ਼ਿੰਦਗੀ ਉਹਨਾਂ ਨੇ ਜੀਵੀ ਹੈ। ਲਗਭਗ ਉਹਨਾਂ ਨੇ ਐਸੀ ਜ਼ਿੰਦਗੀ ਦੇ ਵਿੱਚ ਇੰਨਾ ਕੁ ਇਤਿਹਾਸ, ਇੰਨਾ ਕੁ ਸਾਹਿਤ ਦਾ ਭੰਡਾਰਾ ਉਹ ਦੇ ਗਏ। ਉਹਨਾਂ ਤੋਂ ਉਪਰੰਤ ਉਹਨਾਂ ਦੇ ਛੋਟੇ ਭਾਈ ਸਾਹਿਬ ਡਾਕਟਰ ਬਲਵੀਰ ਸਿੰਘ ਜੀ, ਜਿੰਨੀਆਂ ਵੀ ਉਹਨਾਂ ਦਾ ਵੱਲੋਂ ਸਾਹਿਤ ਲਿਖਿਆ ਹੈ ਉਹ ਸਾਰਾ ਸਾਹਿਤ ਡਾਕਟਰ ਬਲਵੀਰ ਸਿੰਘ ਜੀ ਦਾ ਸਾਹਿਤ ਬੜੇ ਭਾਈ ਸਾਹਿਬ ਭਾਈ ਵੀਰ ਸਿੰਘ ਸਾਹਿਤ ਸਦਨ ਬਣਾ ਕਰਕੇ ਅੱਜ ਤੱਕ ਛਾਪ ਛਾਪ ਕੇ ਦੇ ਰਹੇ ਨੇ। ਤੋ ਪੜ੍ਹੀਏ ਗੁਰਮੁਖ ਜੀਵਨ, ਉਹਨਾਂ ਦੀ ਜੀਵਨੀ, ਅਤੇ ਉਹਨਾਂ ਦੀ ਜੀਵਨੀ ਤੋਂ ਸਿੱਖਿਆ ਲਈਏ। ਅਖੀਰ ਦੇ ਵਿੱਚ ਉਹਨਾਂ ਦੀ ਬਚਪਨ ਦੀ ਇੱਕ ਛੋਟੀ ਜਿਹੀ ਗਾਥਾ ਮੈਂ ਆਪ ਜੀ ਨੂੰ ਸੁਣਾ ਕੇ ਅਤੇ ਅੱਜ ਦੀ ਵੀਡੀਓ ਸਮਾਪਤ ਕਰਦਾ ਹਾਂ। ਸੰਨ 1891 ਤੋਂ ਪਹਿਲਾਂ ਦੀ ਗੱਲ ਹੈ, ਜਦ ਕਿ ਭਾਈ ਸਾਹਿਬ ਜੀ ਸਕੂਲ ਵਿੱਚ ਪੜ੍ਹਦੇ ਹੁੰਦੇ ਸਨ। ਇੱਕ ਦਿਨ ਆਪ ਘਰੋਂ ਰਾਮ ਬਾਗ ਵੱਲ ਜਾ ਰਹੇ ਸਨ। ਰਾਮ ਬਾਗ ਦਰਵਾਜ਼ੋਂ ਬਾਹਰ ਜਿੱਥੇ ਗਿਰਜਾ ਘਰ ਹੈ, ਇਸ ਗਿਰਜੇ ਦੇ ਅੱਗੇ
ਹਿੰਦੂ ਮੁਸਲਮਾਨਾਂ ਦੀ ਭੀੜ ਇਕੱਠੀ ਸੀ ਅਤੇ ਇੱਕ ਪਾਦਰੀ ਪ੍ਰਚਾਰ ਕਰ ਰਿਹਾ ਸੀ ਅਤੇ ਈਸਾ ਜੀ ਦੇ ਗੁਣ ਦੱਸ ਕੇ ਉਹਨਾਂ ਦੀ ਮਹਿਮਾ ਸਾਰੇ ਅਵਤਾਰਾਂ ਤੋਂ ਗੁਰੀਆਂ ਤੋਂ ਅਤੇ ਪੈਗੰਬਰਾਂ ਤੋਂ ਵੱਡੀ ਦਰਸਾ ਰਿਹਾ ਸੀ। ਜਿਸ ਵੇਲੇ ਆਪ ਪਹੁੰਚੇ ਤਾਂ ਉਹ ਕਹਿ ਰਿਹਾ ਸੀ ਕਿ ਦੇਖੋ ਸਾਰੇ ਮਜ਼ਾਂ ਵਿੱਚ ਅੱਡ ਅੱਡ ਤਰ੍ਹਾਂ ਦੱਸਿਆ ਹੈ ਕਿ ਜੇ ਕੋਈ ਭੁੱਲੇ ਤਾਂ 3 ਵਾਰ ਮਾਫ਼ ਕਰੇ, ਕੋਈ ਕਹਿੰਦਾ ਹੈ 7 ਵਾਰ ਮਾਫ਼ ਕਰੇ, ਕੋਈ 10 ਵਾਰ, ਪਰ ਈਸਾ ਜੀ ਕਹਿੰਦੇ ਹਨ ਕਿ ਕੋਈ ਜੇ 70 ਵਾਰ ਭੁੱਲੇ ਤਾਂ 70 ਵਾਰ ਹੀ ਮਾਫ਼ ਕਰੋ। ਦੇਖੋ ਕਿੰਨੇ ਵੱਡੇ ਹਨ ਈਸਾ ਜੀ। ਆਪ ਨੇ ਉੱਥੇ ਉੱਚੀ ਆਵਾਜ਼ ਕਿਹਾ, ਪਾਦਰੀ ਜੀ ਵੱਡੇ ਤਾਂ ਨਾਪਣ ਦਾ ਇਹੋ ਮੇਚਾ ਹੈ ਤਾਂ ਇਸ ਤੋਂ ਵੱਧ ਵਾਰ ਜਿਹੜਾ ਮਾਫ਼ ਕਰੇ ਦੱਸੋ ਉਹ ਈਸਾ ਜੀ ਤੋਂ ਵੱਡਾ ਨਹੀਂ ਹੋਵੇਗਾ। ਉਸਨੇ ਕਿਹਾ, ਦੱਸੋ ਹੋਰ ਕਿਹੜਾ ਹੈ ਜੋ ਵੱਧ ਵਾਰ ਭੁੱਲੇ ਨੂੰ ਜਾਂ ਕਸੂਰਵਾਰ ਨੂੰ ਮਾਫ਼ ਕਰਦਾ ਹੈ। ਆਪ ਨੇ ਕਿਹਾ ਕਿ ਉਹ ਹਨ ਗੁਰੂ ਨਾਨਕ ਸਾਹਿਬ, ਜੋ ਕਹਿੰਦੇ ਹਨ ਕਿ ਮਨੁੱਖ ਭੁੱਲਣਹਾਰ ਹੈ, ਇਹ ਜਿੰਨੀ ਵਾਰ ਵੀ ਭੁੱਲੇ ਪਛਤਾਵਾ ਕਰੇ ਉਤਨੀ ਵੇਰ ਹੀ ਮਾਫ਼ ਕਰ ਦਿਓ, ਗਿਣਤੀ ਲੇਖਾ ਹੀ ਛੱਡ ਦਿਓ। ਆਪ ਨੇ ਗੁਰਬਾਣੀ ਦੀਆਂ ਤੁਕਾਂ ਉਸ ਵੇਲੇ ਪਾਦਰੀ ਸਾਹਿਬ ਨੂੰ ਅਤੇ ਖੜ੍ਹੀ ਹੋਈ ਭੀੜ ਨੂੰ ਸੁਣਾਈਆਂ। ਲੇਖੈ ਕਤਹਿ ਨਾ ਛੂਟੀਐ ਖਿਨ ਖਿਨ ਭੁੱਲਣਹਾਰ, ਬਖਸ਼ਣਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਇਸ ਤਰ੍ਹਾਂ ਦੀਆਂ ਹੋਰ ਤੁਕਾਂ ਗੁਰਬਾਣੀ ਦੀਆਂ ਸੁਣਾਈਆਂ ਤਾਂ ਹਜੂਮ ਵਿੱਚ ਖੂਬ ਤਾੜੀਆਂ ਵੱਜੀਆਂ ਅਤੇ ਪਾਦਰੀ ਸਾਹਿਬ ਸ਼ਰਮਿੰਦੇ ਹੋ ਕੇ ਗਿਰਜੇ ਦੇ ਅੰਦਰ ਜਾ ਵੜੇ ਅਤੇ ਆਪ ਅੱਗੇ ਆਰਾਮ ਬਾਗ ਦੀ ਸੈਰ ਨੂੰ ਚਲੇ ਗਏ। ਤਾਂ ਇਸ ਤਰ੍ਹਾਂ ਦੇ ਸਨ ਭਾਈ ਸਾਹਿਬ ਭਾਈ ਵੀਰ ਸਿੰਘ ਜੀ, ਬਚਪਨ ਤੋਂ ਹੀ ਗੁਰਬਾਣੀ ਦੇ ਨਾਲ ਜੁੜੇ ਹੋਏ। ਅਖੀਰ ਤੱਕ ਇਹੋ ਜਿਹੇ ਗੁਰਮੁਖਾਂ ਦੇ ਵਾਸਤੇ ਹੀ ਗੁਰਬਾਣੀ ਦਾ ਬਚਨ ਹੈ, ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵ ਆਪਣਾ ਚਲਤੇ ਰੱਖਿਓ ਚੀਤ। ਇੱਦਾਂ ਦੇ ਗੁਰਮੁਖਾਂ ਦਾ ਆਪਾਂ ਉੱਚ ਕੋਟੀ ਦੇ ਵਿਦਵਾਨਾਂ ਦਾ ਜੀਵਨ ਪੜ੍ਹੀਏ, ਉਹਨਾਂ ਦਾ ਪਿਆਰਾ ਜਿਹਾ ਆਪਾਂ ਸਾਹਿਤ ਪੜ੍ਹੀਏ, ਕਵਿਤਾਵਾਂ ਨਾਵਲ ਉਹਨਾਂ ਦੀਆਂ ਵਿਆਖਿਆ ਗ੍ਰੰਥ ਉਹਨਾਂ ਦੇ ਪੜ੍ਹੀਏ, ਆਪਣਾ ਉੱਦਾਂ ਦਾ ਜੀਵਨ ਆਪਾਂ ਬਣਾਉਣ ਦੀ ਕੋਸ਼ਿਸ਼ ਕਰੀਏ। ਅੱਜ ਦੇ ਵਾਸਤੇ ਇੰਨਾ ਹੀ, ਪ੍ਰਵਾਨ ਕਰੋ, ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।